ਬਹੁਤ ਸਾਰੇ ਪੀਜੇ ਐਮਰਜੈਂਸੀ ਦੇ ਬਾਹਰ ਲੋਕ ਬਲੱਡ ਲੈਣ ਲਈ ਆਏ ਹੁਣ ਉਹ ਨੈਗੇਟਿਵ ਬਲੱਡ ਆ ਨਾ ਅੱਠ ਪ੍ਰਦੇਸ਼ਾਂ ਤੋਂ 17-18 ਪ੍ਰਦੇਸ਼ਾਂ ਤੋਂ ਇੱਥੇ ਪੇਸ਼ੈਂਟ ਆਉਂਦੇ ਨੇ ਬਲੱਡ ਲੈਣਾ ਬਹੁਤ ਬੜੀ ਤੇਜ਼ੀ ਕੀ ਪੜ ਜਾਂਦੀ ਹੈ ਤੁਸੀਂ ਆਪ ਸੋਚੋ ਤੁਹਾਡਾ ਐਕਸੀਡੈਂਟ ਹੋ ਜਾਏ ਜਾ ਕੇ ਬੰਗਾਲ ਦੇ ਵਿੱਚ ਜਾਂ ਮਹਾਰਾਸ਼ਟਰ ਕੇਰਲ ਦੇ ਵਿੱਚ ਬਲੱਡ ਕਿੱਥੋਂ ਹੋਏਗਾ ਉਹ ਨੈਗੇਟਿਵ ਵਰਗੇ ਕਿੰਨਾ ਟਾਈਮ ਹੋ ਗਿਆ ਲੱਭਦੇ ਹੋਏ ਕਿੰਨਾ ਟਾਈਮ ਹੋ ਗਿਆ ਉਹਦੇ ਹਾਪੀ ਹੋ ਗਿਆ ਜੀ ਇੱਕ ਹਫ਼ਤਾ ਕਰੀਬ ਮਿਲ ਨਹੀਂ ਰਿਹਾ ਹਿਊਮਨ ਬਲੱਡ ਦੀ ਰੀਪਲੇਸਮੈਂਟ ਨਹੀਂ ਹੈ ਕੋਈ ਅਲਟਰਨੇਟਿਵ ਨਹੀਂ ਹੈ ਇਹਦੇ ਲਈ ਬਲੱਡ ਹੀ ਚਾਹੀਦਾ ਹੈ ਨਾ ਸੋ ਪਲੀਜ਼ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ ਆਪਣਾ ਬਲੱਡ ਗਰੁੱਪ ਲਿਖ ਕੇ ਔਰ ਵਲੰਟੀਅਰਲੀ ਤੁਸੀਂ ਬਲੱਡ ਔਰ ਪਲੇਟਲੈਟਸ ਦੇ ਵਿੱਚ ਸਹਿਯੋਗ ਕਰ ਸਕਦੇ ਹੋ ਇਹ ਬਹੁਤ ਜ਼ਰੂਰੀ ਲਾਈਫ ਲਾਈਫ ਸੇਵਿੰਗ ਸੇਵਾ ਹੈ ਬਹੁਤ ਜ਼ਰੂਰੀ ਸੇਵਾਵਾਂ ਨੇ ਨਾ ਸੋ ਪਲੀਜ਼ ਜੇ ਤੁਸੀਂ ਟਰਾਈ ਸਿਟੀ ਔਰ ਉਸਦੇ ਆਸ ਪਾਸ ਪਿੰਡਾਂ ਤੋਂ ਬਿਲੋਂਗ ਕਰਦੇ ਹੋ ਸਾਨੂੰ ਮੈਸੇਜ ਜ਼ਰੂਰ ਕਰੋ ਆਪਣਾ ਬਲੱਡ ਗਰੁੱਪ ਹੈ ਨਾ ਨੰਬਰ ਤੁਹਾਨੂੰ ਪਤਾ ਹੀ ਹੈ 98141-19214